ਫਤਿਹਵੀਰ ਦੀ ਮੌਤ ਬਹੁਤ ਦੁੱਖਦਾਇਕ ਹੈ ਔਰ ਮੈਂ ਸਮਝਣਾ ਹੈ ਮਾਨਵਤਾ ਦਾ ਕਤਲ ਹੈ। ਇੱਕ ਛੋਟਾ ਜਿਹਾ ਬੱਚਾ ਜਿਹੜਾ ਲਗਭਗ 100 ਘੰਟੇ ਜੰਗ ਲੜਦਾ ਰਿਹਾ ਜ਼ਿੰਦਗੀ ਨੂੰ ਜਿੱਤਣ ਦੀ, ਫਤਿਹ ਕਰਨ ਦੀ, ਲੇਕਿਨ ਸਾਡੀ ਪ੍ਰਸ਼ਾਸਨਿਕ ਵਿਫਲਤਾ, ਸਾਡੀ ਢਿਲਾਈ, ਸਾਡੀ ਉਦਾਸੀਨਤਾ ਨੂੰ ਫਤਿਹ ਨਹੀਂ ਕਰ ਪਾਇਆ ਕਿ ਸਾਡੀ ਸਰਕਾਰ ਅਸਫਲ ਹੋਈ ਉਸ ਬੱਚੇ ਨੂੰ ਬਚਾਉਣ 'ਚ, ਪੂਰੀ ਤਰ੍ਹਾਂ ਅਸਫਲ ਹੋਈ। ਔਰ ਸਰਕਾਰ ਇਕੱਲੀ ਸਫਲ ਨਹੀਂ ਹੋਈ, ਸਰਕਾਰ ਨੇ ਉਹਤੇ ਉਪਰਾਲਾ ਵੀ ਅਸਫਲਤਾ ਵਾਲਾ ਕੀਤਾ, ਕਿਸੇ ਨੇ ਇੰਨਾ ਤਸ਼ੱਦਦ ਨਹੀਂ ਲਿੱਤਾ। ਔਰ CM ਸਾਹਿਬ ਤੁਸੀਂ ਬੜੇ ਗੱਲਾਂ ਕਰਦੇ ਹੋ, ਅੱਜ ਵਕਤ ਹੈ ਦੋਸ਼ੀ ਵਿਅਕਤੀ ਟੰਗੇ ਜਾਣੇ ਚਾਹੀਦੇ ਹੈ। ਕਿਉਂ ਨਹੀਂ ਬੁਲਾਈ ਗਈ ਸੈਨਾ, ਕਿਉਂ ਨਹੀਂ ਸੈਂਟਰ ਦੀ ਡਿਜ਼ਾਸਟਰ ਮੈਨੇਜਮੈਂਟ ਦਾ ਹੈਲਪ ਲਿੱਤੀ ਗਈ? ਜੇ ਰੱਸੇ ਨਾਲ ਹੀ ਕੱਢਣਾ ਸੀ ਤਾਂ ਪਹਿਲੇ ਦਿਨ ਕਿਉਂ ਨਹੀਂ ਕੱਢਿਆ ਗਿਆ? ਕਿਉਂ? ਔਰ ਉਹ ਰੱਸੇ ਕੋਈ ਦੋਸ਼ੀ ਹੈ ਇਸ ਕਤਲ ਵਾਸਤੇ? ਉਹ ਪੰਜਾਬ ਸਰਕਾਰ ਔਰ ਉਹਦਾ ਸਰਕਾਰੀ ਦਰਬਾਰੇ ਜਿਨ੍ਹਾਂ ਨੇ ਮਾਨਵਤਾ ਦਾ ਕਤਲ ਕੀਤਾ।